أعوذ بالله من الشيطان اللعين الرجيم بسم الله الرحمن الرحيم بلند سلام الحمدللہ رب العالمین الصلاۃ والسلام मेहरबानी जी, आबाद रहो, जिंदा और सलामत रहो। रुबाई शुरू की जैंदे बारे सोचना, नॉन स्टॉप जाकरा ते करबला दी अतात, बड़ा नाज ते बड़ा माण है जी जी। जेड़ा आए पिन्नण है ना, खाली ना जासी। सरकार मुहम्मद मुस्तफा फजर दी नमाज मस्जिद नबवी विच अदा की। अज पिछे मुड़ के डिठा ना, कहना दे बादशाह लजपाल आदे ने ये पिछे सफे ही कोई नहीं। मेहरबानी जी, जेड़े बोल पाए हो ये नमाजी किदे गए ने। बुरड़ा सलमान कदमा ते हथ ला के दे, कहना दा बादशाह ए पिछे एक गली उत्थे एक यहूदी ते उस कुत्ता रखे है। मेहरबानी भाई, मेहरबानी, मैं मुतमिन खड़ा ते आदे ने कुत्ता भी सरकार एडा है ते ओ नमाजियन घरों घर ही छड़ आऊंगा। सरकार मुहम्मद मुस्तफा लजपाल फरमाते चलो यहूदी के घर चलिए। अगे के सरकार मुहम्मद मुस्तफा, पिछे बुरड़ा सलमान, पिछे सरकार कंबर। मेहरबानी जी, मेहरबानी जीवो तुर पै। लजपाल फरमाते ने कंबर जी बादशाह यहूदी के दरवाजे दस्तक दे, मैं बिस्मिल्लाह करा। दस्तक अंदरों आवाज आई, कौन है? बुरड़ा सलमान अगा वाद क्या दे, कौन ना पूछ बारा, अल्लाह दी कुली रहमत तुर के मिलन आ गई। बोलिया यार जेड़ा बंद, मैं बिस्मिल्ला करा। कहीं उस बंद ना मेरी गल नहीं, जेड़ा आया मैं बिस्मिल्ला करा। जी बिस्मिल्ला करा। यहूदी यहूदी बाहर आया, डिठा हसनैन दे पाक डाने नू सजदा कीता, पैरां ते डिग पिया। यहूदी ने भी पता है रहमत लालमीन है। मैं बिस्मिल्ला करा, आज हाथ बन के आदा, मौला हुक्म करो मैं टुर के आ जावा। बादशाह फरमाया नहीं नहीं, कम सन तेरे नाल आई, टुर के सी आप आ गए। मैं थोड़ी जुबान च ही गल पे करना ना, हाँ तो फिर बोलो तो सही ना। अच्छा ते ओ तू कुत्ता रखे है, ऐ गल है अल्लाह मैं समझा सका, तू तो कुत्ता रखे है। कहना दे बादशाह दे आले दुआले वेख के आता जी, बंदा माड़ा, मैं भी एक रखे है। मेहरबान लजपाल फरमाया बड़ी गल ना करो, कुत्ता बार लिया। ऐ वो गल्ला ने जिन्हां वास्ते मैं मेहनत कर आया। यहूदी पट्टे विचों हाथ पाया कुत्ते ने, अपनी हवेली चो जे कुत्ता बाहर नहीं आता, एक चंगा भला मौत बेर बंदा। तवज्जो आओ जी, बिस्मिल्लाह, आ जाओ, आ जाओ, आ जाओ, आ जाओ, आ जाओ, पढ़ना जे उत्ते आ जाओ। वेख्या मेरे पास, मैं तवज्जो जी, तवज्जो तवज्जो तवज्जो, मैं बिस्मिल्लाह जिगर पे लगता है। पट्टे विचों हाथ पाया ते जे अपनी हवेली चो कुत्ता बाहर नहीं आया, एक चंगा भला मौत बेर बंदा ना। नबी पाक दे कंत मूह ला कह दा, सरकार हुण इन ए ना आख्या छड़ दे। हाय हाय, पता नहीं कितने बह के सुन दे पाए यार। मैं बिस्मिल्लाह करा, हुण इन
ਇਹ ਨਾ ਆਖਿਆ ਛੱਡ ਦੇ ਲਜਪਾਲ। ਲਜਪਾਲ ਫਰਮਾਉਂਦੇ ਨੇ ਕਿਉਂ ਆਦਾ ਮੌਲਾ ਕੁੱਤੇ ਬੰਦੇ ਸਿਆਣੇ ਨੇ ਨਾ। ਕਾਇਨਾਤ ਦੇ ਬਾਦਸ਼ਾਹ ਦੀ ਆਵਾਜ਼ ਆਈ, ਕਾਸ਼ ਤੁਸੀਂ ਮੈਨੂੰ ਪਹਿਚਾਣ ਜਾਓ। ਆ ਹਾਏ ਹਾਏ, ਉਹ ਮੈਂ ਸਦਕੇ ਜਾਵਾਂ। ਬਾਦਸ਼ਾਹ ਇਮਾਮ ਤੇ ਨਬੀ ਤੇ ਮਾਸੂਮ ਉਹ ਹੁੰਦਾ ਜਿਹੜਾ ਕਾਇਨਾਤ ਦੀ ਹਰ ਸ਼ੈ ਨੂੰ ਆਨਲਾਈਨ ਕਰ ਲਵੇ। ਆਖੇ ਦੱਸ ਤੂੰ ਕੌਣ ਹੈ ਤੇ ਤੇਰੀ ਗਲਤੀ ਹੈ। ਬਾਦਸ਼ਾਹ ਐਂ ਕੁੱਤੇ ਦੇ ਪਾਸੇ ਵੇਖਿਆ, ਲਜਪਾਲ ਆਦਨ ਕਿਉਂ ਲੜਨੇ ਹੋ ਮੇਰੇ ਇਹਨਾਂ ਨਮਾਜ਼ੀਆਂ ਨੇ। ਕੁੱਤੇ ਜਵਾਬ ਦਿੱਤਾ ਤੇ ਸਰਕਾਰ ਜ਼ੇਰੇ ਲੱਭ ਮੁਸਕੁਰਾਏ। ਤੇ ਚੰਗੇ ਨੌਕਰ ਸਰਦਾਰਾਂ ਦੀ ਗੱਲ ਵਿੱਚ ਵੀ ਗੱਲ ਕਰ ਲੈਂਦੇ ਨਾ। ਮੈਂ ਸਦਕੇ ਸਤਰ ਜਨਾਬ ਦੇ ਹਵਾਲੇ ਕਰਨ ਲੱਗਾ। ਬੁੱਢਾ ਸਲਮਾਨ ਪੈਰਾਂ ਤੇ ਹੱਥ ਲਾ ਕੇ ਆਦਾ, ਕਾਇਨਾਤ ਦਾ ਬਾਦਸ਼ਾਹ ਜੋ ਕੁਝ ਇਹ ਨਾਖਿਆ ਜਿਹਨਾਂ ਇਹਨਾਂ ਘਰ ਜਾ ਕੇ ਮੁਣ ਮੁਕਰ ਜਾਣਾ, ਦੇ ਜੋ ਸਕਦੇ ਹੋ ਇਸ ਕੁੱਤੇ ਨੂੰ ਬੋਲਣ ਦੀ ਤਾਕਤ ਦਿਓ, ਇਹਦੇ ਕੋਲੋਂ ਪੁੱਛੀਏ ਇਹ ਕਰਦੇ ਕੀ ਨੇ, ਇਹ ਲੜਦਾ ਕਿਉਂ ਹੈ। ਹਾਏ ਹਾਏ, ਉਹ ਮੈਂ ਸਦਕੇ ਜਾਵਾਂ। ਜਿਹੜਾ ਹਾਜ਼ਰ ਆਇਆ ਬੈਠਾ, ਮੈਂ ਬਿਸਮਿਲਾ ਕਰਾਂ, ਜਵਾਨੀਆਂ ਮਾਣੋ। ਕਾਇਨਾਤ ਦੇ ਬਾਦਸ਼ਾਹ ਇੰਜ ਇਸ਼ਾਰਾ ਕੀਤਾ, ਕੁੱਤੇ ਨੂੰ ਬੋਲਣ ਦੀ ਤਾਕਤ ਮਿਲ ਗਈ। ਜਿਹੜੀ ਗੱਲ ਕੀਤੀ ਸੁਣਾ ਵਾ, ਕੁੱਤਾ ਦਾ ਜਾਂਦੇ ਬਾਰੇ ਸੋਚਣਾ ਚਾਹੀਦਾ ਨਹੀਂ, ਤੇ ਇਹ ਉਹਦੇ ਬਾਰੇ ਸੋਚਦੇ ਗਿਲਾ ਕਰਕੇ ਹੈ ਦੇ ਸਭ ਦਰਦਾ ਵਾਲ ਮਸਜਿਦ ਤਾਈਂ ਪਹੁੰਚਦੇ। ਮਿਹਰਬਾਨੀ, ਅੱਜ ਰੁਬਾਈ ਅੱਗੇ ਜਿਹਦੇ ਵਾਸਤੇ ਮੈਂ ਮਿਹਨਤ ਕਰਾਂ। ਕੁੱਤਾ ਜੇ ਬੋਲ ਪਵੇ ਤੇ ਗੱਲ ਵੀ ਸੱਚੀ ਕਰੇ ਤੇ ਜਿਹਨਾਂ ਦੇ ਮੁਤਲਕ ਵੀ ਹੁੰਦੀ ਹੋਵੇ ਉਹਨਾਂ ਦੀ ਕੀ ਪੋਜੀਸ਼ਨ ਹੋ ਸੀ। ਹਾਂਜੀ ਮਿਹਰਬਾਨੀ, ਲਾਜਪਾਲ ਫਰਮਾਨ ਇੱਥੇ ਬੰਦੇ ਆਣ ਕਿਹਦੇ ਕਿਆ ਨੇ। ਬੁਰਰਾ ਸਲੇਮਾਨ ਆਦੇ ਜੀ, ਉਹ ਲੇਟੈਸਟ ਰਿਸ਼ਤੇਦਾਰਾਂ ਦੀ ਪਿੱਛੇ ਲੈਣ ਲੱਗੀ। ਬਾਦਸ਼ਾਹ ਫਰਮਾਇਆ ਗਾ ਉਹਨਾਂ, ਕੁੱਤਾ ਕੀ ਪਿਆਦਾ ਹੈ, ਉਹਨਾਂ ਕਿਹਾ ਛੱਡੋ। ਬਾਦਸ਼ਾਹ ਕਿਹਾ ਸਿਰ 'ਚ ਉਹਨਾਂ, ਕੁੱਤਾ ਕੀ ਪਿਆਦਾ। ਉਹਨਾਂ ਕਿ ਤੁਹਾਡੀ ਸਜਦਾ ਦੀ ਸਮਝ ਨਹੀਂ ਆਉਂਦੀ, ਤੁਹਾਡੇ ਪਿੱਛੇ ਆਪਣਾ ਦੀਨ ਵੀ ਛੱਡਿਆ, ਤੁਸੀਂ ਕੁੱਤਿਆਂ ਦੀ ਮੰਨ ਲੈਂਦੇ ਹੋ, ਸਾਡੀ ਬੰਦਿਆਂ ਦੀ ਨਾ ਉਹ ਮੰਨਦੇ। ਹਾਏ ਉਹ ਮੈਂ ਸਦਕੇ ਜਾਵਾਂ। ਲਜਪਾਲ ਆਈ ਕੁੱਤੇ ਦੇ ਪਾਸੇ ਵੇਖਿਆ, ਦਿਨ ਬੜੇ ਡਰਾਏ ਨੇ। ਕੁੱਤਾ ਦਾ ਮੇਰੇ ਸਾਹਮਣੇ ਮੇਰੇ ਖੋਫ ਕਲੂ, ਇਹ ਸਿਰ ਚਾਵਣ ਮੇਰੇ ਪਿਓ ਲੱਗਦੇ, ਹਾਂ ਮੈਂ ਤੁਹਾਡਾ ਚਿੱਕੇ ਨਾਲ ਖਰੀਅਤ ਦੇ ਅੱਜ ਘਰ ਜਾਵਣ ਮੇਰੇ ਪਿਓ ਲੱਗਦੇ। ਕੁੱਤਾ ਦਾ ਹੋ ਨਹੀਂ ਸੰਗਦਾ ਹੋ ਕਿਸੇ ਸੂਰਤ ਵਿੱਚ, ਤੇ ਮੈਂ ਦਾਵੇ ਨਾਲ ਇਹ ਆਖਦਾ ਹਾਂ ਮੇਰੇ ਜਿਉਂਦਿਆਂ ਹਸਨ ਦੇ ਬਾਬੇ ਦਾ ਓਏ ਗਿਲਾ। ਮਿਹਰਬਾਨੀ ਜੀ, ਮੁਕਰਰ ਕਰਦੇ ਚਾਚਾ ਜੀ, ਮੈਂ ਬਿਸਮਿਲਾ ਕਰਾਂ। ਮੇਰੀ ਤਾਂ ਮਜਾਲ ਹੀ ਨਹੀਂ, ਨੌਕਰੀ ਮੇਰੀ। ਅਤੇ ਜੇ ਤੁਸੀਂ ਆਖੋ ਕਸੀਦਾ ਜਿਹੜੀ ਮੈਂ ਰੁਬਾਈ ਸੁਣਾਉਣੀ ਹੈ ਉਹਦੇ ਜ਼ਿਮਨ 'ਚ ਕਸੀਦਾ ਸੁਣਾ ਦੇਵਾਂ, ਤਾਂ ਠੀਕ ਨਹੀਂ ਕਿਉਂਕਿ ਵਕਤ ਥੋੜ੍ਹਾ ਜੀ। ਕਸੀਦਾ ਠੀਕ ਹੈ ਜੀ, ਸਾਰਿਆਂ ਦੀ ਤਬੀਅਤ ਹੈ, ਕਸੀਦਾ ਸੁਣਾਵਾਂ। ਇਮਾਮ ਹੁਸੈਨ ਬਾਦਸ਼ਾਹ ਤੁਹਾਡੀਆਂ ਇੱਜ਼ਤਾਂ ਮਹਿਫੂਜ਼ ਰੱਖਣ, ਸ਼ਬੀਰ ਦੇ ਮਾਤਮੀਆਂ ਨੂੰ ਤੱਤੀ ਵਾਹ ਨਾ ਲੱਗੇ, ਸਾਦਾਤ ਦਾ ਬੋਲ ਬਾਲਾ ਰਹੇ, ਜਿੱਥੋਂ ਜਿੱਥੋਂ ਆਏ ਹੋ ਖੈਰ ਨਾ ਲਿੰਜੇ ਆਪਣੇ ਘਰਾਂ ਨੂੰ ਵੱਲੋ। ਕਸੀਦਾ ਇਸ ਦੌਰ ਦਾ ਮੇਰਾ ਸ਼ਾਹਕਾਰ, ਬਿਲਕੁਲ ਨਵਾਂ ਕਸੀਦਾ। ਫਿਰ ਮੀਆਂ ਸਾਹਿਬ ਭਾਈ ਹਸਨ ਨੰਗਿਆਣਾ, ਮੀਆਂ ਸੁਲਤਾਨ ਅਲੀ ਇਹ ਮੁਹੰਮਦ ਅਲੀ ਭਾਈ ਨੇ, ਅਤੇ ਇਮਾਮ ਹੁਸੈਨ ਬਾਦਸ਼ਾਹ ਇਹਨਾਂ ਭਰਾਵਾਂ ਦੇ ਜੋੜ ਸਲਾਮਤ ਰੱਖੇ, ਉਹਨਾਂ ਮੈਨੂੰ ਫਰਮਾਇਸ਼ ਕੀਤੀ ਮੇਰੇ ਬਜ਼ੁਰਗਾਂ ਦੇ ਕਸੀਦੇ ਦੀ, ਉਹ ਵੀ ਸੁਣਾਉਣਾ। ਪਹਿਲੇ ਮੈਂ ਇੱਕ ਕਸੀਦਾ ਪੜ੍ਹ ਲਵਾਂ ਨਵਾਂ। ਬੋਲੋ ਤਾਂ ਸਹੀ, ਤਬੀਅਤ ਹੈ ਸਾਰਿਆਂ ਦੀ? ਰੁਬਾਈ ਫਿਰ ਪੜ੍ਹੋ। ਅੱਛਾ ਜੀ, ਲਓ ਜੀ ਹੁਣ ਬੰਦਾ ਦੇਰੇ 'ਚੋਂ ਆਇਆ ਤੁਹਾਡਾ, ਰੁਬਾਈ ਮੁਣ ਪੜੋ। ਬਾਦਸ਼ਾਹ ਕੁੱਤੇ ਦੇ ਪਾਸ ਵੇਖ ਕੇ ਆਦੇ ਨੇ, ਬੜੇ ਡਰਾਏ ਨੀ। ਕੁੱਤਾ ਸਾਹਮਣੇ ਮੇਰੇ ਖੋ ਕਲਾ,
ਤੇ ਮੈਂ